HP Chatter Store presents Travel Hotspot. Explore BC. ਤੁਸੀਂ ਦੇਖ ਰਹੇ ਹੋ ਸਾਂਝਾ ਟੀਵੀ। ਮੈਂ ਹਾਂ ਤੁਹਾਡੇ ਨਾਲ ਅਰਸ਼ਦੀਪ। ਟਰੈਵਲ ਹੌਟਸਪੌਟ ਐਕਸਪਲੋਰ BC ਦੇ ਸੈਗਮੈਂਟ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਤੇ ਆਓ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਕਰਨ ਸਿੰਘ ਚਾਵਲਾ ਦਾ। ਕਰਨ, ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ। ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਅਰਸ਼ਦੀਪ? ਵਧੀਆ ਜੀ, ਤੁਸੀਂ ਸੁਣਾਓ ਕੀ ਹਾਲ ਚਾਲ? ਇੱਕਦਮ ਫਸਟ ਕਲਾਸ ਜੀ। ਹੁਣ ਮੈਂ ਗੱਡੀ ਚਲਾ ਰਿਹਾ ਜੀ, ਆਪਾਂ ਅੱਜ ਜਾ ਰਹੇ ਹਾਂ ਐਬਟਸਫੋਰਡ। ਬਿਲਕੁਲ ਜੀ, ਅੱਜ ਜਾ ਰਹੇ ਹਾਂ ਜੀ ਸਿੰਗਲਟਰੀ ਵਾਈਨਰੀ। ਡਿਸਕਲੇਮਰ ਦੇ ਦਈਏ ਜੀ ਅਸੀਂ, ਅਲਕੋਹਲ ਕੰਜ਼ੰਪਸ਼ਨ ਇਜ਼ ਇੰਜੂਰੀਅਸ ਟੂ ਹੈਲਥ, ਪਰ ਇਹ ਹੈ ਕਿ ਵਾਈਨਰੀ ਦੇ ਨਾਲ ਕਿਸ ਤਰ੍ਹਾਂ ਦੇ ਨਾਲ ਸਮਾਲ ਬਿਜ਼ਨਸ ਰਨ ਕਰਦੇ ਨੇ, ਕਿਵੇਂ ਉਹਨਾਂ ਨੇ ਪਿਕਨਿਕ ਏਰੀਏ ਬਣਾਏ ਹੋਏ ਨੇ ਤੇ ਕਿਵੇਂ ਉਹ ਸਾਰੀਆਂ ਚੀਜ਼ਾਂ ਨੂੰ ਮੈਨੇਜ ਕਰਦੇ ਨੇ, ਕਿਵੇਂ ਲੋਕ ਜਾ ਕੇ ਉਹ ਪ੍ਰਾਈਮਿਸਿਸ ਜਿਹੜੀਆਂ ਨੇ, ਉਹ এনवायरमेंट ਆ, ਉਹਨੂੰ ਕਿਵੇਂ ਇੰਜੋਏ ਕਰ ਸਕਦੇ ਆ, ਅੱਜ ਉਹ ਦਿਖਾਵਾਂਗੇ ਜੀ। ਅੱਜ ਆਪਾਂ ਉਹਨਾਂ ਦੇ ਜਿਹੜੀ ਵਾਈਨਰੀ ਤੇ ਜਾ ਰਹੇ ਹੈਗੇ, ਉੱਥੇ ਪਿਕਨਿਕ ਸਪੌਟਸ ਅਵੇਲੇਬਲ ਹੈਗੇ ਆ ਤੇ ਉੱਥੇ ਹੈਗੇ ਜੀ ਡੈਬੀ, ਜਿਹੜੇ ਉੱਥੇ ਦੇ ਓਨਰ ਹੈਗੇ ਆ ਤੇ ਉਹ ਆਪ ਮੈਨੇਜ ਕਰਦੇ ਸਾਰੇ ਨੇ। ਤੇ ਡੈਬੀ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਉੱਥੇ ਜਾ ਕੇ ਵਾਈਨਰੀ ਦਾ ਪ੍ਰੋਸੈਸ ਕਿਵੇਂ ਹੁੰਦਾ ਹੈ, ਗ੍ਰੇਪਸ ਤੋਂ ਲੈ ਕੇ ਵਾਈਨ ਮੇਕਰ ਤੱਕ ਜਿਹੜੇ ਪ੍ਰੋਪਰ ਕਿਹੜਾ ਪ੍ਰੋਸੈਸ ਹੈਗਾ, ਉਹ ਉਹਨਾਂ ਤੋਂ ਜਾਣਾਂਗੇ। ਬਿਲਕੁਲ ਜੀ। ਸੋ ਚੱਲਦੇ ਹਾਂ ਜੀ ਐਬਟਸਫੋਰਡ ਸਿੰਗਲਟਰੀ ਵਾਈਨਰੀ ਤੇ ਨਾਲ ਦੱਸ ਦਈਏ ਸਾਡੇ ਪ੍ਰੋਗਰਾਮ ਨੂੰ ਸਪਾਂਸਰ ਕੀਤਾ ਜੀ HP ਚੈਟਰ ਸਟੋਰ ਨੇ ਜੀ। HP ਚੈਟਰ ਸਟੋਰ ਵਾਲੇ ਨੇ ਸਾਂਝਾ ਟੀਵੀ ਦਾ ਇੱਕ ਵਧੀਆ ਡੀਲ ਦਿੱਤੀ ਹੈ ਜੀ। ਉਹ ਕੀ RC? ਬਿਲਕੁਲ ਜੀ, ਜੇ ਤੁਸੀਂ ਸਾਂਝਾ ਟੀਵੀ ਦੇਖ ਰਹੇ ਆ ਤੇ ਮੋਬਾਈਲ ਡੀਲ ਲੈਣਾ ਚਾਹੁੰਦੇ ਆ ਤਾਂ ਜਾਓ, ਕਹੋ ਕਿ ਅਸੀਂ ਸ਼ੋਅ ਦੇਖ ਕੇ ਆਏ ਆ, ਅਰਸ਼ ਕਰਨ ਦਾ ਸ਼ੋਅ ਦੇਖ ਕੇ ਆਏ ਆ, ਸਾਂਝਾ ਟੀਵੀ ਦੇਖ ਕੇ ਆਏ ਆ, ਕੋਈ ਵੀ ਨਾਮ ਲੈ ਦਿਓ, ਜਾ ਕੇ ਤੁਹਾਨੂੰ 50% ਸਿੱਧਾ ਡਿਸਕਾਊਂਟ ਜਿਹੜਾ ਉਹ ਮਿਲ ਜਾਣਾ। ਉਹ ਡੀਲ ਜਾਣਨ ਦੇ ਲਈ ਪਹੁੰਚੋ HP ਚੈਟਰ ਸਟੋਰ। ਹੁਣ ਕਰੋ ਰਾਹ ਇੰਜੋਏ। ਜਾਣਦੇ ਆ ਅਸੀਂ ਐਬਟਸਫੋਰਡ ਸਿੰਗਲਟਰੀ ਵਾਈਨਰੀ ਜੀ। ਮਿਲਦੇ ਆ ਜੀ। ਐਬਟਸਫੋਰਡ ਵਿੱਚ ਆਉਂਦੇ ਰਾਹ ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏ ਹੋਣਗੇ, ਕਿਉਂਕਿ ਤੁਸੀਂ ਦੇਖ ਰਹੇ ਹੋ ਟਰੈਵਲ ਹੌਟਸਪੌਟ ਐਕਸਪਲੋਰ BC ਤੇ BC ਦੇ ਵਿੱਚ ਅਸੀਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਐਕਸਪਲੋਰ ਕਰਦੇ ਹਾਂ ਤੇ ਜਿਨ੍ਹਾਂ ਦੇ ਵਿੱਚੋਂ ਅੱਜ ਪਹੁੰਚੇ ਆ ਐਬਟਸਫੋਰਡ ਦੇ ਵਿੱਚ ਸਿੰਗਲਟਰੀ ਵਾਈਨਰੀ ਪਹੁੰਚੇ ਆ ਤੇ ਇੱਕ ਫੈਮਿਲੀ ਓਨਡ ਬਿਜ਼ਨਸ ਹੈਗਾ ਆ। 2 ਬੱਚੇ ਇਹਨਾਂ ਦੇ ਮੁੰਡੇ ਜਿਹੜੇ ਨੇ ਉਹ ਵੱਡੇ ਹੋ ਕੇ ਕਹਿੰਦੇ ਆ ਕਿ ਕੁਝ ਨਵਾਂ ਕਰੀਏ, ਖੇਤ ਤਾਂ ਸਾਡੇ ਕੋਲ ਹੈਗੇ ਆ, ਕਿਉਂਕਿ ਟਰਕੀ ਫਾਰਮਰ ਸੀਗੇ। ਤੇ ਉਸ ਤੋਂ ਬਾਅਦ ਉਹਨਾਂ ਦੇ ਮੁੰਡਿਆਂ ਨੇ ਸਪੈਸ਼ਲ ਯੂਨੀਵਰਸਿਟੀ ਜਾ ਕੇ ਪੜ੍ਹਾਈਆਂ ਕੀਤੀਆਂ, ਫਿਰ ਉਸ ਤੋਂ ਬਾਅਦ ਆ ਕੇ ਖੇਤਾਂ ਦੇ ਵਿੱਚ ਕੰਮ ਕੀਤਾ, ਅੰਗੂਰਾਂ ਦੀ ਖੇਤੀ ਕੀਤੀ। ਅੰਗੂਰ ਉਗਣ ਦੇ ਵਿੱਚ 10 ਸਾਲ ਲੱਗ ਜਾਂਦੇ ਆ, ਕਿਉਂਕਿ ਸੀਡਿੰਗ ਤੋਂ ਲੈ ਕੇ ਫਲ ਦੇਣ ਤੱਕ ਕਾਫੀ ਵੱਡਾ ਪ੍ਰੋਸੈਸ ਹੈਗਾ। ਸੋ ਉਹ ਸਾਰੀਆਂ ਚੀਜ਼ਾਂ ਇਹਨਾਂ ਨੇ ਕੀਤੀਆਂ ਤੇ ਉਸ ਤੋਂ ਬਾਅਦ ਇੱਕ ਏਰੀਆ ਇੱਥੇ ਡਿਵੈਲਪ ਕਰ ਲਿਆ ਜਿੱਥੇ ਵਾਈਨ ਵੀ ਬਣਦੀ ਹੈ। ਇੱਕ ਮਸ਼ੀਨਾਂ ਲਾਉਣੀਆਂ, ਪਲਾਂਟ ਲਾਉਣਾ ਸੌਖਾ ਕੰਮ ਨਹੀਂ ਹੈਗਾ। ਸੋ ਇਹਨਾਂ ਦੇ ਕੋਲ ਪਲਾਂਟ ਵੀ ਹੈਗਾ ਤੇ ਫਿਰ ਉਹਨਾਂ ਨੇ ਸੋਚਿਆ ਕਿ ਨਾਲ ਵਾਈਨ ਟੇਸਟਿੰਗ, ਵਾਈਨ ਸੈਲਿੰਗ ਵੀ ਸ਼ੁਰੂ ਕੀਤੀ ਜਾਵੇ, ਫਿਰ ਇੱਕ ਪਿਕਨਿਕ ਏਰੀਆ ਵੀ ਬਣਾਇਆ ਜਾਵੇ। ਇੱਧਰ ਅਸੀਂ ਦੇਖਿਆ ਕਿ ਇੱਕ ਫੈਮਿਲੀ ਪਿਕਨਿਕ ਏਰੀਆ ਬਣਾ ਦਿੱਤਾ ਤੇ ਦੂਜੇ ਪਾਸੇ ਸਿੰਗਲਟਰੀ ਵਾਈਨਰੀ ਦਾ ਅਡਲਟ ਓਨਲੀ ਪਿਕਨਿਕ ਏਰੀਆ ਹੈਗਾ, ਜਿੱਥੇ ਕਿ ਡੌਗ ਲਿਆ ਸਕਦੇ ਆ ਤੁਸੀਂ ਜੇ ਇਕੱਲੇ ਬਹਿਣਾ ਪਸੰਦ ਕਰਦੇ ਹੈਗੇ ਆ, ਤੁਸੀਂ ਜਿਹੜਾ ਆ ਉਹ ਘੱਟ ਕੈਪੈਸਿਟੀ ਵਾਲੇ, ਵੱਧ ਕੈਪੈਸਿਟੀ ਵਾਲੇ ਹੋਣੇ ਚਾਹੀਦੇ ਆ। ਪਿਕਨਿਕ ਦੇ ਵਿੱਚ ਵੀ ਤੁਸੀਂ ਵੱਧ ਬੰਦੇ ਜਿਹੜੇ ਉਹ ਲਿਆ ਸਕਦੇ ਆ, 450 ਤੱਕ ਵੀ ਬੰਦੇ ਜਿਹੜੇ ਉੱਥੇ ਆ ਸਕਦੇ ਆ। ਸੋ ਇੱਥੇ ਜੇ ਤੁਸੀਂ ਆ ਕੇ ਆਪਣੇ ਫਰੈਂਡਸ ਨਾਲ ਬੈਠਣਾ ਚਾਹੁੰਦੇ ਆ, ਬੱਚੇ ਨਹੀਂ ਹੈਗੇ ਤਾਂ ਇਕੱਲੇ ਅਡਲਟਸ ਆਉਣਾ ਚਾਹੁੰਦੇ ਆ, ਤਾਂ ਇਸ ਏਰੀਆ ਦੇ ਵਿੱਚ ਤੁਹਾਨੂੰ ਇੱਕ ਪਿਕਨਿਕ ਕਰਨ ਦਾ ਮੌਕਾ ਦੇ ਦਿੱਤਾ ਜਾਂਦਾ। ਉਹ ਉਧਰੋਂ ਸਾਹਮਣੇ ਕੰਸਟਰਕਸ਼ਨ ਚੱਲਦੀ ਹੈ ਜੀ ਟਰਾਂਸ ਮਾਊਂਟੇਨ ਪਾਈਪਲਾਈਨ ਦੀ। ਅਸੀਂ ਹਮੇਸ਼ਾ ਖਬਰਾਂ ਦੇ ਵਿੱਚ ਦੇਖਿਆ ਕਿ ਸੁਰਖੀਆਂ ਦੇ ਵਿੱਚ ਰਹਿੰਦੀ ਹੈ ਇਹ ਪਾਈਪਲਾਈਨ, ਪਰ ਬਿਲਡ ਹੋ ਰਹੀ ਹੈ ਜੀ ਉਹ ਸਾਹਮਣੇ ਵਾਈਨਰੀ ਦੇ ਵਿੱਚੋਂ ਦੀ ਪਾਈਪਲਾਈਨ ਜਾ ਰਹੀ ਹੈ ਜਿਹੜੀ ਅਲਬਰਟਾ ਤੱਕ ਜਾਣੀ ਹੈ। ਤੇ ਆਹ ਸਾਰੇ ਫਾਰਮ ਹੈਗੇ ਨੇ ਜਿਹੜੇ ਵਾਈਨ ਪ੍ਰੋਡਿਊਸ ਕਰਨ ਦੇ ਵਿੱਚ ਗ੍ਰੇਪਸ ਯੂਜ਼ ਹੁੰਦੇ ਨੇ। ਸੋ ਗ੍ਰੇਪ ਵਾਈਨ, ਵਾਈਟ ਵਾਈਨ ਤੇ ਰੈੱਡ ਵਾਈਨ ਆ। ਵਾਈਨ ਅਲਕੋਹਲ ਇਜ਼ ਇੰਜੂਰੀਅਸ ਟੂ ਹੈਲਥ, ਪਰ ਜਿਹੜੇ ਰੀਕ੍ਰੀਏਸ਼ਨ ਦੇ ਲਈ ਪੀਂਦੇ ਹੈਗੇ ਆ, ਇੰਜੋਏ ਕਰਨ ਦੇ ਲਈ ਪੀਂਦੇ ਆ, ਉਹਨਾਂ ਦੇ ਲਈ
it's not bad, but habit ਬਣਾ ਲੈਣੀ is bad. So ਇਹ ਹੈ ਕਿ ਕਈ ਵਾਰੀ ਹੁੰਦਾ ਕਿ ਤੁਸੀਂ ਸ਼ਰਾਬ ਨੂੰ ਪ੍ਰਮੋਟ ਕਰ ਰਹੇ ਆ, ਵਾਈਨ ਨੂੰ, alcohol ਨੂੰ ਪ੍ਰਮੋਟ ਕਰ ਰਹੇ ਆ. It's not promoting only the wine, but we are promoting the business. ਕਿ business ਇੱਕ small business run ਕੀਤਾ ਜਾ ਰਿਹਾ ਇਹਨਾਂ ਦੇ ਵੱਲੋਂ, ਤੇ ਇਹ business ਜਿਹੜਾ ਹੈ ਨਾ ਕਰਨ ਬਹੁਤ ਵਧੀਆ ਤਰੀਕੇ ਦੇ ਨਾਲ ਰਨ ਕੀਤਾ ਜਾ ਰਿਹਾ ਹੈਗਾ. ਤੇ ਆਪਾਂ ਦੇਖ ਰਹੇ ਹੈਗੇ ਆ ਕਿ ਬਿਜ਼ਨਸ ਸਪੋਰਟ ਕਰਦੇ ਹੈਗੇ ਆ ਉਹਨਾਂ ਨੂੰ ਜਿਹੜੇ ਕਿ ਸਮਾਲ ਬਿਜ਼ਨਸ ਹੈਗੇ ਨੇ, ਚੈਰਿਟੀ ਦੇ ਲਈ ਕੰਮ ਕਰਦੇ ਨੇ, ਫੰਡ ਰੇਜ਼ ਕਰਦੇ ਨੇ ਐਂਡ ਮੈਨੀ ਮੋਰ. ਸੋ ਉਹ ਸਾਰੀਆਂ ਚੀਜ਼ਾਂ ਡੈਬੀ ਦੇ ਨਾਲ ਗੱਲ ਕਰਦੇ ਆ ਕਿ ਕੀ ਕੁਝ ਇੱਥੇ ਕੀਤਾ ਜਾਂਦਾ. ਸੋ ਆਓ ਚੱਲੀਏ, ਲੱਭੀਏ ਡੈਬੀ ਨੂੰ ਤੇ ਕਰੀਏ ਡੈਬੀ ਦੇ ਨਾਲ ਗੱਲਬਾਤ. And guess what? We are in Abbotsford, Singletree Winery. So winery the experience karna, and we have Debbie with us. Debbie, welcome. Thanks so much. I'm so happy to have you here. Thank you for having us and giving us opportunity to tour this winery, Singletree Winery. Tell us about this winery first. Well, I think it's most important to know that it's local. It's Fraser Valley. We grow all grape wine, and we're family owned and operated. When did you start this winery? Like, how long people are coming here and having taste of wine and having this experience? Well, grapes take a little bit before they start producing. So we actually planted in 2010, and we didn't open this until 2015 because it takes that full 10 years. You get a little bit at 3 years. It's like a blueberry plant as well. So we opened this in 2015 and started selling wine then. And it's like people are loving this from 2015. Before, if we talk about 2010, before what this place is about. We're actually been in farming for a while. We're turkey farmers too. And we have 2 sons and they wanted to stay in the business. We are actually fortunate. We are blessed to own 67 acres of land here. And when the boys came to us and said they wanted to stay farming, which isn't normal within the Canadian farm community, we needed to diversify, and we had all this land. So we told our older son, hey, go find your passion with the land and see what you would like to do. So he took his degree at the University of Fraser Valley in horticulture. He had to do a practicum for a summer, and they sent him to one of the most well-known wineries in British Columbia. He came home and said, Mom, Dad, I'd like to do a winery. We went, we like wine, okay. When your wine is inside and you are making the wine, you know the quality, you know, and it's for the people as well. But you have to go through the process. It took a lot of time, like 10+ years. How was the process for you guys? And we're gonna go to the winery as well. Sure. Yeah. So for us, we actually studied, our son studied the land for 5 years and figured out what he was going to plant. And then we started planting as a family, hand planting everything, about 2 to 3 acres at a time. And we are now up to 14.5 acres of grapes producing here. So now we are going inside where actually people can taste the wine. Yes. So this is sort of the first of the customer's interface. It's the first thing that we built, this cute, quaint we tried to make it something that was our style and spoke to actually the Singletree branding. And the Singletree branding is, this is a Singletree right here underneath the bar here. Okay. And our last name is Etzel, which nobody can say. So we wanted something, one word, to be the name of our winery that spoke about family, farming, and heritage. Because this farm has been farmed since the late 1800s. It was the largest fruit orchard in the Fraser Valley, and we've just continued that tradition. And this implement right here, the Singletree, for us talked about farming, heritage, and family. Oh, that's kind of cool. Yeah, everybody comes and goes, where's the Singletree? There's like millions of trees on this property, but the Singletree is actually this. That's what it means to us. So that's deep. Yeah. That's deep, right? When family is working together and growing together, which gives us a lot of proud. As a parent, how proud you are. Oh golly, I don't think my face can get big enough with a smile. For sure. Yeah. Oh, and we're all firstborn, so it's not for families. Everybody knows it's a challenge to work together. When you put firstborns into
but it also makes it so special. Yeah. And how it's like working with your husband, with your kids, and they are your family, and they are your co-workers. Like how you work as a team. Well, you know, trying to find that balance of play and work is difficult, to be honest. We try, but we all love what we do. Yeah. So it's kind of you are following your passion. You're not just working. Yeah. I can see tears in your eyes. But you're a proud mama, and we want everyone to be with your parents and grow your business. Well, you can see from our location here, family is important, and even the guests that come. We want to make it an experience. Number one, we've won for being tourism and an experience. We're always thinking about the people that, we don't call them clients, we call them guests that come here, and what can we do to make it for them, but also provide a good product. Oh, you need water. No, I'm fine. So tell us more about the wine, like what kind of wines you have. So it's a special climate here. It's much like parts of Austria and Germany. Cool climate, white grapes really thrive. That's what we started out with. Our flagship wine is called Zigareva. We name it Ziggy because most people can't say the name of it. It is very much like, it's got parentage as a Gewürztraminer, and it crossed with another grape called Madeleine Angevine. And we actually have a big Bernese mountain dog, the winery dog, that's named Madeleine after the Madeleine Angevine to it as well. We also do have red wines. We grow Pinot Noir on the property. We did have vineyards in Naramata too, so we were growing all of the grapes ourselves at one time. But because of family, we just found it hard with labor after COVID, and family is first, that we decided that we needed to let that go so we could center ourselves to be a bit more balanced again. So in 2015 you opened this, and COVID happened in 2019, end of 2019. And how was those 3 years for you as you were working as a family? And now we're gonna go outside as well. Yeah, we continue talking. So one of the first things we noticed within opening was that people wanted to spend time here. So this family area, picnic area, was actually the first thing we did amongst the fruit trees that had some of the heritage. So we quickly, within 8 weeks of opening, planted new lawn and everything, and set up an experience for picnics where people can come and bring their own food if they want to. Enjoy. I can't tell you how many people come here and go, oh, this is so peaceful, this is awesome. And people just can't show up. They can just show up. We have a maximum capacity, which is quite large, but it's just fun to see people. And is there any prize for sitting here? You do have to purchase a bottle of our wine and enjoy it. You can't just come with your own Coca-Cola or whatever and sit down. It is part of our winery experience. But we also have non-alcoholic and also slushies. Oh, okay. Yeah. So if somebody is driving or somebody's DD for them, exactly, they have the options as well. Yeah, and then we also support local really well. We have a cooler inside where we have local charcuterie that's made by a chef. We have cheeses, we have dips, we have popcorn with bacon, apple, and bourbon. Still for kids because it's all cooked off, but yeah, we have a bunch of different little nibblies and charcuterie and that. So tell about this area, because I can see the domes, which is exciting me more. So this is our much worked hard on. It took us 4 years to get this, because people sometimes just want to come for a glass. Or some people don't want, their partners or friends don't want wine, so they do have an option that they can have a glass of wine or a beer, or even we do some special things like sangria and that they can have out here as well. And you have menu for that? We do that, as well as in the fall we just put in 2 new fire tables, so nice warmth and ambiance that will be in here as well. And there's always something new going on. We've got new experiences coming up. The domes have not over summered well yet. They are themed, so they're not even set up the way they are. But that's if you look online and see what they look like,
We have people phoning almost every day still going, are the domes open? Yeah. Yeah, But no, not for the summer. really way too hot for sure. Yeah. So for the winter, it's perfect to come with the family, with your partner. And how many domes you have set We up? have 2 and the maximum capacity is 6. Okay. They do have heaters in them, fans in them. They have a Bluetooth speaker so you can enjoy your own music. But I wish you could see them all done up with all the items in it and the ambiance. They light up at night, but it's quite something. And we want to see them more. Not two are not enough. I wish, but we'll come up with some things that will keep people. So you are just planning something else as well to come Yes, here we have a big week? surprise coming that's going to be out on the other side here that we're really looking forward to. And those domes really were, for us, when COVID happened, Yeah. people could come here safely. They could stay in their family units. It was crazy. Our website went down. It was yeah, we have And lots of you people. have 2 areas for picnic, and you have this area. You Yes. have domes for winter, and here I can see the grapes. Yeah. Many of them are green, many are ripe. So, like, how you get to know that these grapes are now can be used for wine? So that came as part of our son's, when he decided that he would like to do a winery, we sent him to UC Davis in California, University of Davis, and he took the viticulture and winemaking course down there, because there's a lot to making wine and studying that. So that's where he learned, and we've learned as parents the more practical side besides just enjoying it by drinking it. And you have the wine processing is on the other side. Yeah, it's on the other side. Yeah, for sure. Yeah, and from here to that process, how long it take to be grape into wine? So luckily all these grapes don't come at once because we could never get them. Yeah, almost all the grapes in BC, I don't know of anybody that's machine picking. BC is unique in that we hand pick all of our grapes. Yeah, I don't think people know that. That's hard. Oh, that's a new thing. Yeah, but I gotta say, one of my favorite things is the fruits of your labor, that term, when you come out and you can start harvesting your grapes. I love doing that. Oh, really? It's really, really fun. We'd probably let other people do it, but the clippers, if they cut themselves, that wouldn't be good. So, so then once they're harvested, especially with the white grapes, they go in, they get pressed on a really big press that we own, and they go into the big tanks. And then they ferment, and the winemaker works on it. It's usually by February, March, and that the wines actually, white wines are ready. With the red wines, we have to leave the grapes sitting on the skins. Yeah, and then we put them into barrels after they've been fermented, and they actually age in oak barrels. Oh, okay. So this is the process, and I can see there are grapes, and there is middle. There is empty space. Why that is empty? No, this isn't an empty space. This is our special events area. This is where weddings can be held. We also have concerts down here, celebrations of lives, people's personal parties. We've got an all-white dinner fundraiser for Cops for Cancer. We're going to have September 8th, we're going to have a big vineyard harvest fest. We have a country band coming and a local barbecue. We always try and support local. It's, you know, through these times that we've all come through, we got to take care of each other. And we will grow when we take care of each other, right? And if somebody wants to do an event or anything planned here, so they can contact by website or they can call you? They can call, they can contact us, even info@singletreewinery.com or Abbotsford or Debbie, DBBIE. They can get a hold of us and we work with them. And, you know, we specialize as it a team. too. Teamwork, always whoever is working in a team, they always wins. So if somebody's watching us, they want to organize an event here, they can call them, they can go to website and call Debbie and talk to Debbie, and they will help you organize your event as well. So Debbie, anything else you want to mention to our viewers? Well, I think
we're really community minded, and if you have something like a car club or a singles group that wants together, we're willing to share our space, and there's so many opportunities of what kind of thing you want to do. But first of all, come taste the Fraser Valley. We've got a great place to grow wine. People don't know about it. Whenever people come over from Europe, they go, wow, do you send this to Europe? I'm going, well, actually, BC drinks most of what they produce, so not a possibility. And we are small family owned. We sell most of ours directly out of the store, but hopefully people can come enjoy a bit of a hidden gem in the Fraser Valley with friends and family. It's so nice. It's like a heaven on the earth, I must say, because everything is well maintained, and wines, people can come and taste the wine and buy the bottles of wine and put them their own bar in the home, so people can come with the family, with the friends, with the kids, and they can enjoy. So thank you, Debbie, for talking to us and giving us a lot of information. Any message at that? Love to see you. Come on out and visit us at Singletree Winery. Yes, and buy local, support local. So come visit Singletree Winery. ਤੇ ਹੋਰ ਚੀਜ਼ਾਂ ਵੀ ਅਸੀਂ ਅੱਗੇ ਜਾ ਕੇ ਦਿਖਾਉਂਦੇ ਆ ਤੁਹਾਨੂੰ. You are watching Explore BC Travel Hotspot. Thanks so much. Thank you. ਜੀ ਅਰਸ਼ਦੀਪ, ਫਿਰ ਆਪਾਂ ਹੁਣ ਡੈਬੀ ਦੇ ਨਾਲ ਗੱਲ ਕਰਕੇ, ਜਿਵੇਂ ਉਹਨਾਂ ਨੇ ਦੱਸਿਆ ਕਿ ਇਧਰਲੇ ਪਾਸੇ ਦੇਖਿਆ ਕਿ ਪਿਕਨਿਕ ਏਰੀਆ ਬਾਰੇ ਦੱਸਿਆ, ਤੇ ਹੁਣ ਜਿਸ ਰਾਹ ਤੇ ਅਰਸ਼ ਜੀ ਆਪਾਂ ਜਾ ਰਹੇ ਹੈਗੇ ਇਧਰਲੇ ਪਾਸੇ ਉਹਨਾਂ ਨੇ ਵੈਸੇ ਦੱਸਿਆ ਸੀ ਕਿ ਜੀ ਈਵੈਂਟ ਵਾਲਾ ਏਰੀਆ ਹੈਗਾ ਕਿ ਜਿੱਥੇ ਤੁਸੀਂ ਆਪਣੇ ਬਰਥਡੇ ਪਾਰਟੀਜ਼ ਕਰ ਸਕਦੇ ਹੈਗੇ ਹੋ, ਪਰ ਉਹ ਰੈਂਟਲ ਹੈਗੇ ਡੈਫੀਨਿਟਲੀ। ਤੇ ਅਰਸ਼ ਜੀ, ਹੁਣ ਤੁਸੀਂ ਮੈਨੂੰ ਕੁਝ ਏਰੀਆ ਦੱਸ ਰਹੇ ਸੀਗੇ, ਆਪਾਂ ਜੀ ਜਾ ਕੇ ਦੇਖਦੇ ਹਾਂ ਕਿ ਕਿਹੜੇ ਗ੍ਰੇਪਸ ਕਹਿ ਰਹੇ ਸੀ, ਪਰਪਲ ਵਾਲੇ? ਜੀ ਬਿਲਕੁਲ। ਸੋ ਇਹ ਹੈ ਕਿ ਇੱਥੇ ਗ੍ਰੀਨ ਗ੍ਰੇਪਸ ਹੈਗੇ ਨੇ, ਥੋੜੇ ਜਿਹੇ ਪਰਪਲਿਸ਼ ਹੋਏ ਨੇ ਤੇ ਰੈੱਡ ਗ੍ਰੇਪ ਹੋਏ ਨੇ। ਇਹ ਹਜੇ ਕੱਚੇ ਆ ਜੀ, ਇਹ ਕੱਚੇ ਹਲੇ ਗ੍ਰੇਪਸ ਦੇਖ ਸਕਦੇ ਆ ਜੀ। ਗ੍ਰੇਪਸ ਇਹ ਹਜੇ ਉੱਗ ਰਹੇ ਆ ਜੀ, ਗ੍ਰੇਪਸ ਜੀ ਇਹ ਉੱਗ ਰਹੇ ਆ। ਤੇ ਇਹਨਾਂ ਨੇ ਪਰ ਜਿਹੜੀ ਇੱਕ ਦੇਖੋ ਇਧਰੋਂ ਲੈ ਕੇ ਪੂਰੀ ਲੈਂਡ ਦੀ ਆ, ਤੁਸੀਂ ਮੇਰੇ ਪਿੱਛੇ ਜੇ ਦੇਖੋ ਅਰਜੀ, ਆਪਾਂ ਜੇ ਪੁੱਛਦੇ ਸੀ ਕਿ ਲੈਂਡ ਕਿੰਨੀ ਕੀ ਜ਼ਿਆਦਾ, ਫੈਮਿਲੀ ਓਨਡ ਬਿਜ਼ਨਸ ਹੈ, ਪਰ ਹਰੇਕ ਦੀ ਦੇਖੋ ਜੀ ਇਸ ਦੇ ਵਿੱਚ ਮਿਹਨਤ ਬਹੁਤ ਹੈ। ਆਪਾਂ ਅਰਜੀ ਆਂਦੇ ਸ਼ਾਰਟ ਦਿਖਾ ਰਹੇ ਸੀਗੇ ਕਿ ਇੱਥੇ ਜਿਹੜੇ ਪੂਰਾ ਸ਼ੈੱਡ ਹੈਗਾ ਇਧਰਲੇ ਪਿੱਛੇ, ਹੁਣ ਅਨਫੋਰਚੂਨੇਟਲੀ ਆਪਾਂ ਚਲੋ ਪ੍ਰੋਸੈਸ ਨਹੀਂ ਦੇਖ ਸਕਦੇ ਅੱਜ। ਉਹਨਾਂ ਨੇ ਕਿਹਾ ਤਾਂ ਸੀਗਾ ਕਿ ਹਾਂ ਸਾਨੂੰ ਦਿਖਾਣਗੇ। ਵਾਈਨ ਬੋਟਲਿੰਗ ਹੋ ਰਹੀ ਆ ਉਹ ਕਹਿੰਦੇ, ਤੇ ਅਸੀਂ ਵਰਕ ਸੇਫ BC ਦੀਆਂ ਗਾਈਡਲਾਈਨਸ ਦੇ ਅਕੋਰਡਿੰਗ ਉੱਥੇ ਜਾ ਨਹੀਂ ਸਕਦੇ, ਸਿਰਫ ਵਰਕਰਸ ਜਾ ਸਕਦੇ ਆ। ਬਟ ਉਹ ਪ੍ਰੋਸੈਸ ਥੋੜਾ ਬਹੁਤ ਹਿਡਨ ਵੀ ਰੱਖਣਾ ਚਾਹੁੰਦੇ ਆ ਕਰਨ, ਤਾਂ ਕਿ ਉਹਨਾਂ ਨੂੰ ਪਤਾ ਹੋਏ ਕਿ ਇਹ ਜਿਹੜਾ ਪ੍ਰੋਸੈਸ ਹੈਗਾ ਉਹ ਅਸੀਂ ਕਿਸ ਤਰ੍ਹਾਂ ਦੇ ਨਾਲ ਬਣਾ ਰਹੇ ਹੈਗੇ ਆ, ਜਾਂ ਆਈਡੀਆਜ਼ ਕਈਆਂ ਦੇ ਡਿਫਰੈਂਟ ਹੁੰਦੇ ਨੇ, ਸ਼ਾਇਦ ਉਹ ਆਈਡੀਆ ਨਹੀਂ ਸ਼ੇਅਰ ਕਰਨਾ ਚਾਹੁੰਦੇ ਹੋਣੇ, ਐਂਡ ਮੈਨੀ ਮੋਰ ਚੀਜ਼ਾਂ ਜਿਹੜੀਆਂ ਨੇ ਉਹ ਹੋ ਜਾਂਦੀਆਂ ਨੇ। ਬਟ ਇਹ ਆ ਕਿ ਇੱਕ ਵਾਈਨਰੀ ਦਾ ਪ੍ਰੋਸੈਸ ਅਲੱਗ ਤੇ ਆ, ਤੇ ਅਸੀਂ ਅੱਜ ਵਾਈਨਰੀ ਵਿਜ਼ਿਟ ਕਰ ਰਹੇ ਹਾਂ ਜਿੱਥੇ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਦੇਖੋ ਕਿ ਗ੍ਰੇਪਸ ਮੇਨਟੇਨ ਕੀਤੇ ਹੋਏ ਨੇ। ਅਗੇਨ ਆਪਾਂ ਗ੍ਰੀਨ ਦੇ ਕੋਲ ਆ ਗਏ ਆ, ਉਹ ਕਹਿੰਦੇ ਆ ਦੇਖ ਸਕਦੇ ਥੋੜੇ ਜਿਹੇ ਹੈਗੇ ਆ, ਪਰ ਜੇ ਦੇਖੀਏ this is still green, ਇਹ ਬਹੁਤ ਕੱਚੇ ਹੈਗੇ ਆ। ਸੋ ਕਰਨ ਆਪਾਂ ਜੇ ਐਂਡ ਤੇ ਜਾਈਏ ਤੇ ਆਪਾਂ ਆਪਣੇ ਵਿਊਅਰਸ ਨੂੰ ਦਿਖਾ ਸਕਦੇ ਆ ਕਿ ਜਿਹੜੇ ਪੱਕਦੇ ਨੇ, ਜਿਹੜੇ ਵਾਈਨ ਦੇ ਵਿੱਚ ਯੂਜ਼ ਹੋ ਜਾਣਗੇ, ਜਿਹੜੇ ਡੈਬੀ ਖਾ ਕੇ ਦੇਖ ਰਹੇ ਸੀ ਜਦੋਂ ਆਪਣੇ ਨਾਲ ਜਾ ਰਹੇ ਸੀਗੇ, ਤਾਂ ਉਹ ਵਾਲੇ ਗ੍ਰੇਪਸ ਜਿਹੜੇ ਨੇ ਉਹ ਖਾ ਵੀ ਸਕਦੇ ਆ ਆਪਾਂ, ਤੇ ਪਰ ਉਹ ਫਿਰ ਪਲੱਕ ਕਰਕੇ ਹੈਂਡ ਪਿਕ ਕਰਕੇ ਲੈ ਕੇ ਜਾਂਦੇ ਆ। ਉਹ ਕਹਿੰਦੇ ਆ ਕਿ ਇਸ ਤਰ੍ਹਾਂ ਕਲਿੱਪਰਸ ਨਹੀਂ ਹੈਗੇ ਜਾਂ ਮਸ਼ੀਨਾਂ ਦੇ ਨਾਲ ਨਹੀਂ ਕੱਢੇ ਜਾਂਦੇ ਇਹ, ਸੋ ਇਹਨਾਂ ਨੂੰ ਹੈਂਡ ਪਿਕ ਕੀਤਾ ਜਾਂਦਾ ਹੈ ਕੱਲੇ ਗ੍ਰੇਪ ਨੂੰ, ਤੇ ਫਿਰ ਲੈ ਕੇ ਜਾਇਆ ਜਾਂਦਾ। ਪਰ ਜਿਸ ਟਾਈਪ ਦਾ ਉਹ ਪ੍ਰੋਸੈਸ ਦੱਸ ਰਹੇ ਸੀ ਕਿ ਅੱਛਾ ਜਿਸ ਟਾਈਪ ਉਹ ਇਧਰ ਕਲਿੱਪਰ ਨਹੀਂ ਕਰਤੇ ਜਾਂਦੇ, ਬਟ ਜਿਹੜੇ ਇਧਰੋਂ ਗ੍ਰੇਪਸ ਲੈ ਕੇ ਜਾਂਦੇ ਆ ਤੇ ਜਿਹੜੇ ਵਾਈਨ ਮੇਕਰ ਹੈਗੇ ਜੀ, ਉਹ ਕਿਵੇਂ ਲਾਈਕ ਉਹ ਵੀ ਤਾਂ ਇੱਕ ਪ੍ਰੋਸੈਸ ਪੂਰਾ ਆ ਦੇਖੋ ਪੂਰੇ। ਹਾਂਜੀ, ਉਹਨਾਂ ਨੇ ਦੱਸਿਆ ਸੀ ਆਪਾਂ ਨੂੰ। ਸੋ ਆ ਹੈਗੇ ਆ ਜੀ, ਆਹ ਵਾਲੇ ਸਪੈਸ਼ਲੀ ਲੈ ਕੇ ਜਾਂਦੇ ਹੋ ਪੂਰੇ ਇਦਾਂ ਦੇ ਗ੍ਰੇਪਸ ਜਿਹੜੇ ਨੇ ਉਹਨਾਂ ਤੋਂ ਵਾਈਨ। ਇਹ ਮੈਨੂੰ ਲੱਗਦਾ ਸਭ ਤੋਂ ਮੋਟਾ ਜਿਹਾ ਹੈਗਾ। ਹਾਂਜੀ, ਤੁਸੀਂ ਇਹਨੂੰ ਖਾ ਕੇ ਤੇ ਦੱਸੋ ਕਿਸ ਤਰ੍ਹਾਂ ਦਾ ਹੈ। ਤੁਸੀਂ ਇਸੇ ਤਰ੍ਹਾਂ ਖਾ ਸਕਦੇ ਹੋ? ਹਾਂਜੀ ਜ਼ਰੂਰ ਜੀ। ਓਹੋ, ਇਹ ਖਾਣਾ ਚਾਹੀਦਾ ਬਿਲਕੁਲ। ਸੋ ਇਸ ਤਰਫ ਵੀ ਤੁਸੀਂ ਦੇਖ ਸਕਦੇ ਆ ਕਰਨ, ਇੱਧਰ ਆਓ ਤੁਸੀਂ, ਤੇ ਤੁਹਾਨੂੰ ਮੈਂ ਦਿਖਾਵਾਂ ਕਿ ਇੱਧਰ ਵੀ ਜਿਹੜੇ ਗ੍ਰੇਪ ਬਹੁਤ ਰਾਈਪ ਹੋ ਚੁੱਕੇ ਨੇ, ਤੇ ਥੋੜੇ ਜਿਹੇ ਗ੍ਰੀਨਿਸ਼ ਹੈਗੇ ਨੇ। ਸੋ ਇਹ ਗ੍ਰੇਪ ਨੇ ਜਿਹੜੇ ਯੂਜ਼ ਕੀਤੇ ਜਾਂਦੇ ਨੇ ਜਦੋਂ ਵਾਈਨ ਬਣਾਈ ਜਾਂਦੀ ਹੈ। ਮੇਰੇ ਕੋਲ ਮੈਂ ਉਹ ਚੀਜ਼ ਕਹਿ ਰਿਹਾ ਸੀਗਾ ਕਿ ਮੈਨੂੰ ਇੰਨਾ ਵਧੀਆ ਟੇਸਟ ਆਇਆ ਕਿ ਮਿੱਠਾ ਮਿੱਠਾ ਜਿਹਾ ਸੀਗਾ ਪੂਰਾ, ਪਰ ਜੇ ਤੁਸੀਂ ਦੇਖੋ ਉਹ it feels like India, oh my god, ਇੰਡੀਆ ਵਾਲੇ ਗ੍ਰੇਪਸ, ਉਹ ਕਿਉਂਕਿ ਇਹ ਦੇਖੋ ਨੈਚੁਰਲ ਚੀਜ਼ ਦੀ ਤਾਂ ਗੱਲ ਹੀ ਬਿਲਕੁਲ ਡਿਫਰੈਂਟ ਹੈ ਨਾ। ਐਂਡ ਜਦੋਂ ਇਹ ਆਪਣੇ ਤੱਕ ਪਹੁੰਚਦੇ ਆ ਉਦੋਂ ਫਿਰ ਸਟੋਰਾਂ 'ਚ ਚਲ ਜਾਂਦੇ ਆ, ਹੋਰ ਚੀਜ਼ਾਂ ਇਹਦੇ ਤੇ ਸਪ੍ਰਿੰਕਲ ਹੋ ਜਾਂਦੀਆਂ ਨੇ। ਮੇਰਾ ਤਾਂ ਜੀ ਕਰਦਾ ਮੈਂ ਪੂਰਾ ਇਕੱਠੇ ਕਰਕੇ ਬਕਟ ਭਰ ਕੇ ਆਪਾਂ ਲੈ ਕੇ ਚਲੇ ਜਾਈਏ। ਆਪਾਂ ਡੈਬੀ ਨੂੰ ਪੁੱਛ ਨਹੀਂ ਸਕਦੇ, ਨਹੀਂ ਤਾਂ ਉਹਨੇ ਕਹਿਣਾ ਤੁਸੀਂ ਤਾਂ ਭੁੱਖ ਬਣਾਉਣ ਆ ਗਏ। ਬਟ ਯੈਸ,
ਆ ਦੇਖੋ ਜੀ, ਸੋ ਇਹ ਹੈਗੇ ਆ ਜੀ ਗ੍ਰੇਪਸ, ਜਿਨ੍ਹਾਂ ਤੋਂ ਇਹ ਵਾਈਨ ਬਣਾਉਂਦੇ ਆ, ਪਰ ਇਹ ਫਰੂਟ ਨਹੀਂ ਸੈਲ ਕਰਦੇ। ਸੋ ਗੁੱਡ। ਕਰਨ ਇੱਕ ਮੈਨੂੰ ਬੜਾ ਵਧੀਆ ਲੱਗਦਾ ਕਿ ਜਦੋਂ ਇੱਕ ਓਕੇਜ਼ਨ ਲੋਕ ਇਹ ਕਹਿੰਦੇ ਆ ਕਿ ਸਾਡੀ ਫੈਮਿਲੀ ਓਨ ਬਿਜ਼ਨਸ ਹੈ। ਜੀ ਜੀ। ਬੱਚੇ ਜਿਹੜੇ ਨੇ ਉਹ ਕੰਮ ਕਰਦੇ ਨੇ, ਨਾਲ ਬੱਚੇ ਆ ਕੇ ਹੈਲਪ ਕਰਦੇ ਨੇ, ਸਟੱਡੀ ਕਰਕੇ ਇੰਨੇ ਸਾਲ ਫਿਰ ਆਏ ਨੇ ਕਿ ਹਾਂ ਆਪਾਂ ਹੁਣ ਇਹ ਬਿਜ਼ਨਸ ਸਟੈਬਲਿਸ਼ ਕਰਦੇ ਆ। ਲੜਕੀ ਦਾ ਬਿਜ਼ਨਸ ਚੱਲ ਰਿਹਾ ਨਾਲ ਨਾਲ, ਪਰ ਨਾਲ ਨਾਲ ਇਟਸ ਨਾਟ ਈਜ਼ੀ ਜੌਬ। ਇਹਨਾਂ ਨੂੰ ਮੇਨਟੇਨ ਕਰਨਾ, ਇਹਨਾਂ ਨੂੰ ਜਦੋਂ ਵਿੰਟਰ ਆ ਗਈ ਉਦੋਂ ਇਹਨਾਂ ਨੂੰ ਮੇਨਟੇਨ ਕਰਨਾ, ਤੇ ਫਿਰ ਉਸ ਤੋਂ ਬਾਅਦ ਪੂਰੀ ਹਾਰਡ ਵਰਕ ਦੇ ਨਾਲ ਇਹਨਾਂ ਨੂੰ ਉੱਥੇ ਲੈ ਕੇ ਜਾਣਾ, ਫਿਰ ਬੋਟਲ ਅਪ ਕਰਨਾ। ਫਿਰ ਡੈਬੀ ਨੇ ਮੈਨੂੰ ਇਹ ਵੀ ਦੱਸਿਆ ਕਰਨ ਕਿ ਜਿਹੜੀਆਂ ਇਹ ਬੋਟਲਸ ਹੈਗੀਆਂ ਨੇ ਉਹ ਬੋਟਲਸ ਫਿਲ ਹੋ ਕੇ ਜਾਂਦੀਆਂ ਨੇ। ਹਾਂਜੀ। ਫਿਰ ਉਹ ਸੈਂਪਲ ਦੇਖਦੇ ਨੇ ਕਿ ਜੇ ਇਹ ਕੁਆਲਿਟੀ ਦੇ ਲੈਵਲ ਦੇ ਉੱਤੇ ਹੈ, ਜੇ ਉਹ ਲੈਵਲ ਦੇ ਉੱਤੇ ਹੈ ਤਾਂ ਹੀ ਇਹ ਸੈਲ ਕਰ ਸਕਦੇ, ਅਦਰਵਾਈਜ਼ ਇਹ ਸੈਲ ਨਹੀਂ ਕਰ ਸਕਦੇ। ਫਿਰ ਮੈਨੂੰ ਬੜਾ ਚੰਗਾ ਲੱਗਦਾ ਕਿ ਇਕੱਲਾ ਸਿਰਫ ਤੇ ਸਿਰਫ ਬਿਜ਼ਨਸ ਨਹੀਂ ਕਰਦੇ, ਨਾਲ ਨਾਲ ਇਹ ਕਮਿਊਨਿਟੀ ਨੂੰ ਵੀ ਇਨਵੋਲਵ ਕਰਦੇ ਆ। ਇਵੈਂਟ ਵਾਲਾ ਏਰੀਆ ਆਪਣੇ ਪਿੱਛੇ ਹੈ, ਜਿੱਥੇ ਇਵੈਂਟ ਕਰਦੇ ਆ। ਜੇ ਤੁਸੀਂ ਕੋਈ ਇਵੈਂਟ ਕਰਨਾ ਅਬਸਫੋਰਡ ਦੇ ਵਿੱਚ ਰਹਿੰਦੇ ਆ ਤਾਂ ਇਹਨਾਂ ਦੇ ਨਾਲ ਕੰਟੈਕਟ ਕੀਤਾ ਜਾ ਸਕਦਾ, ਜਾਂ ਫਿਰ ਤੁਸੀਂ ਸਿਰਫ ਤੇ ਸਿਰਫ ਇੱਥੇ ਇੱਕ ਪਿਕਨਿਕ ਦੇ ਲਈ ਆਉਣਾ, ਤੁਹਾਨੂੰ ਇੱਥੋਂ ਇੱਕ ਬੋਟਲ ਵਾਈਨ ਜਿਹੜੀ ਉਹ ਖਰੀਦਣੀ ਪੈਣੀ ਆ, ਬਾਕੀ ਫੂਡ ਲੈ ਕੇ ਆ ਸਕਦੇ ਆ, ਬੈਠ ਸਕਦੇ ਆ ਵਿਦਆਊਟ ਐਨੀ ਫੀਸ। ਸੋ ਜਸਟ ਸ਼ੋ ਅਪ। ਕੁਝ ਰਿਕੁਆਇਰਮੈਂਟਸ ਹੈਗੀਆਂ ਕਿ ਬਸ ਤੁਸੀਂ ਉਹੀ ਜਿਹੜਾ ਕਿ ਆਪਣੇ ਬੱਚਿਆਂ ਨੂੰ, ਜਿਵੇਂ ਡੈਬੀ ਨੇ ਕਹੇ ਉਹ ਦੱਸਦੀ ਸੀਗੀ ਕਿ ਆਪਾਂ ਬੱਚਿਆਂ ਨੂੰ ਤਾਂ ਲੀਸ਼ ਤੇ ਨਹੀਂ ਰੱਖ ਸਕਦੇ, ਡੌਗਸ ਨੂੰ ਲੀਸ਼ ਤੇ ਰੱਖਣਾ, ਡੌਗਸ ਨੂੰ ਲੀਸ਼ ਤੇ ਰੱਖੋ, ਤੇ ਬੱਚੇ ਵੀ ਤਾਂ ਵੀ ਸਟਿਲ ਇੱਕੋ ਜਿਵੇਂ ਉਹਨਾਂ ਨੇ ਕਿਹਾ ਸੀ ਐਡਲਟ ਵਾਲਾ ਪਾਰਟ ਆਪਾਂ ਉੱਥੇ ਨਹੀਂ ਭੇਜ ਸਕਦੇ ਬੱਚਿਆਂ ਨੂੰ, ਬਿਕੋਜ਼ ਅਸੀਂ ਫਿਰ ਕਾਨੂੰ ਇਹਨਾਂ ਦੇ ਉੱਪਰ ਵੀ ਪ੍ਰਾਪਰਟੀ ਤੇ ਆਊਗੀ ਨਾ। ਰਾਈਟ, ਬਿਲਕੁਲ ਬਿਲਕੁਲ। ਸੋ ਇਹ ਹੈ ਕਿ ਆਲ ਟੁਗੇਦਰ ਅੰਡਰ ਵਨ ਰੂਫ ਕਹਿ ਸਕਦੇ ਆ, ਰੂਫ ਤਾਂ ਨਹੀਂ ਪਰ ਇੱਕ ਪ੍ਰੈਮਿਸਿਸ ਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਅੰਡਰ ਵਨ ਲੈਂਡ ਤੁਹਾਨੂੰ ਮਿਲ ਜਾਊਗਾ ਪ੍ਰੋਪਰ। ਉਹ ਡੋਮਸ ਆਮ ਐਕਸਾਈਟਿਡ ਅਬਾਊਟ ਕਿ ਉਹ ਜਿਹੜੇ ਡੋਮ ਨੇ, ਤੁਸੀਂ ਵੈਨਕੂਵਰ ਦੇ ਵਿੱਚ ਵੀ ਕਾਫੀ ਜਗ੍ਹਾ ਤੇ ਉੱਤੇ ਦੇਖਿਆ ਹੋਣਾ ਰੈਂਟਲ ਡੋਮ। ਸੋ ਇੱਥੇ ਤੁਸੀਂ ਵਿੰਟਰ ਦੇ ਵਿੱਚ ਆ ਸਕਦੇ ਆ, ਕਿਉਂਕਿ ਸਮਰ ਦੇ ਵਿੱਚ ਤਾਂ ਬਹੁਤ ਟੂ ਹੌਟ ਹੈ, ਲਾਈਕ ਫਿਰ ਬਹੁਤ ਜ਼ਿਆਦਾ ਇਹਦੇ ਵਿੱਚ ਹੀਟਰਸ ਵਗੈਰਾ ਲੱਗੇ ਹੋਏ ਨੇ, ਤੇ ਸਮਰ ਦੇ ਵਿੱਚ ਅੰਦਰ ਵੀ ਕੌਣ ਬੈਠਣਾ ਚਾਹੁੰਦਾ, ਹਰ ਕੋਈ ਜਿਹੜਾ ਬਾਹਰ ਬਹਿ ਕੇ ਇੰਜੋਏ ਕਰਨਾ ਚਾਹੁੰਦਾ। ਸੋ ਇੱਥੇ ਤੁਸੀਂ ਆ ਸਕਦੇ ਆ। ਜੇ ਵਿੰਟਰ 'ਚ ਇੱਥੇ ਆਉਂਦੇ ਆ, ਅਬਸਫੋਰਡ ਦੇ ਨੇੜੇ ਤੇੜੇ ਰਹਿੰਦੇ ਆ ਤਾਂ ਇੱਥੇ ਜ਼ਰੂਰ ਪਹੁੰਚ ਸਕਦੇ ਆ। ਸੋ ਇਸ ਦਾ ਨਾਮ ਹੈ ਸਿੰਗਲਟਰੀ ਵਾਈਨਰੀ, ਤੇ ਇੱਧਰ ਤੁਸੀਂ ਦੇਖ ਸਕਦੇ ਆ ਕਿ ਲਾਈਟ ਅਪ ਬਹੁਤ ਸੋਹਣਾ ਕੀਤਾ ਕਰਨ। ਰਾਤ ਨੂੰ ਤਾਂ ਇਹਦਾ ਹੋਰ ਵੀ ਨਜ਼ਾਰਾ ਅਦਭੁਤ ਜਿਹੜਾ ਹੋਏਗਾ। ਸੋ ਇਸੇ ਦੇਖ ਸਕਦੇ ਆ ਕਿ ਬਲਬ ਲਾਈਟਸ ਲੱਗੀਆਂ ਹੋਈਆਂ ਨੇ, ਈਵਨ ਜਿਹੜੇ ਉਹ ਟਰੀ ਹੈਗੇ ਆ, ਜੇ ਆਪਾਂ ਬੈਕ ਜਾਈਏ ਤੇ ਉੱਥੇ ਵੀ ਜਿਹੜੀਆਂ ਸਾਈਡ ਦੇ ਉੱਤੇ ਲਾਈਟਸ ਲਾਈਆਂ ਹੋਈਆਂ ਗ੍ਰੇਪਸ ਦੇ ਨਾਲ ਨਾਲ, ਤਾਂ ਕਿ ਰਾਤ ਨੂੰ ਜਦੋਂ ਕੋਈ ਇਵੈਂਟ ਹੁੰਦਾ, ਕੋਈ ਵੈਡਿੰਗ ਹੁੰਦੀ ਹੈ, ਇਵਨ ਲੋਕ ਵੈਡਿੰਗ ਵੀ ਪਲਾਨ ਕਰ ਸਕਦੇ ਹੈਗੇ। ਕਿਉਂਕਿ ਇੱਥੇ ਇਹਦੇ ਵਿੱਚ ਕਾਰ ਵਾਕ ਕਰਕੇ ਜਿਨ੍ਹਾਂ ਲੋਕਾਂ ਨੇ ਫੋਟੋ ਲੈਣੀਆਂ ਤੇ ਇਹਨਾਂ ਨੇ ਲਾਈਟ ਦੀ ਪੂਰੀ ਉਹ ਫੈਸਿਲਿਟੀ ਰੱਖੀ ਹੋਈ ਹੈ। ਸੋ ਪੂਰਾ ਇਹ ਲਾਈਟ ਅਪ ਹੋ ਜਾਂਦਾ। ਕਈ ਇਹਨਾਂ ਦੀਆਂ ਲਾਈਟਾਂ ਜਿਹੜੀਆਂ ਨੇ ਉਹ ਸੋਲਰ ਲਾਈਟਸ ਨੇ, ਤਾਂ ਦੇਖ ਸਕਦੇ ਆ ਤੁਸੀਂ ਪੂਰਾ ਐਂਡ ਤੱਕ ਕਲੀਨ ਹੈਗਾ, ਵਾਕੇਬਲ ਹੈਗਾ, ਤੁਸੀਂ ਵਾਕ ਕਰ ਸਕਦੇ ਆ ਇੱਥੇ। ਇਹ ਨਹੀਂ ਹੈ ਕਿ ਇੱਥੇ ਤੁਹਾਨੂੰ ਗ੍ਰਾਸ ਵਗੈਰਾ ਤੇ ਇੱਥੇ ਤੁਸੀਂ ਵਾਕ ਨਹੀਂ ਕਰ ਸਕਦੇ। ਸੋ ਇਟਸ ਆਲ ਕਲੀਨ ਇਨ ਬਿਟਵੀਨ, ਸਾਰੀਆਂ ਆਇਲਸ ਦੂਰ ਤੱਕ ਦੇਖੀਆਂ ਜਾ ਸਕਦੀਆਂ ਨੇ, ਤੇ ਇੱਥੇ ਆ ਕੇ ਵਧੀਆ ਟਾਈਮ ਸਪੈਂਡ ਕੀਤਾ ਜਾ ਸਕਦਾ। ਇਟਸ ਅ ਗੁੱਡ ਪਲੇਸ ਟੂ ਵਿਜ਼ਿਟ। ਤੇ ਨਾਲ ਨਾਲ ਫਿਰ ਅਸੀਂ ਕਹਿ ਦਈਏ ਅਲਕੋਹਲ ਕੰਜ਼ੰਪਸ਼ਨ ਇਜ਼ ਇੰਜੂਰੀਅਸ ਟੂ ਹੈਲਥ, ਸ਼ਰਾਬ ਪੀਣਾ ਸਿਹਤ ਦੇ ਲਈ ਹਾਨੀਕਾਰਕ ਹੈ, ਡਿਸਕਲੇਮਰ ਅਸੀਂ ਇੱਥੇ ਦੇ ਦਈਏ। ਪਰ ਇਹ ਹੈ ਕਿ ਜੇ ਤੁਸੀਂ ਸਿਰਫ ਤੇ ਸਿਰਫ ਇੰਜੋਏ ਕਰਨਾ ਚਾਹੁੰਦੇ ਆ, ਐਕਸਪਲੋਰ ਕਰਨਾ ਚਾਹੁੰਦੇ ਆ, ਤਾਂ ਸਿੰਗਲਟਰੀ ਵਾਈਨਰੀ ਆਇਆ ਜਾ ਸਕਦਾ। ਸੋ ਮੈਨੂੰ ਤਾਂ ਬਹੁਤ ਵਧੀਆ ਪਲੇਸ ਲੱਗੀ ਹੈ, ਤੇ ਮੇਰਾ ਤਾਂ ਜਾਣ ਨੂੰ ਵੀ ਜੀ ਨਹੀਂ ਕਰਦਾ ਹੈਗਾ। ਕਰਨ, ਤੁਹਾਡਾ ਐਕਸਪੀਰੀਅੰਸ ਕੀ ਕਹਿ ਰਿਹਾ? ਮੇਰਾ ਐਕਸਪੀਰੀਅੰਸ ਇਹ ਕਹਿ ਰਿਹਾ ਕਿ ਮੈਂ ਵਾਈਨ ਅੱਜ ਪੀਣ ਦਾ, ਦੇਖੋ ਜੀ ਵੈਸੇ ਤਾਂ ਮੈਂ ਇੰਨਾ ਜ਼ਿਆਦਾ ਡਰਿੰਕਰ ਨਹੀਂ ਹੈਗਾ, ਬਟ ਜਸਟ ਪਰ ਜਿੰਨਾ ਫਰੈਸ਼ਨੈਸ ਦੇਖ ਕੇ ਆਪਾਂ ਗ੍ਰੇਪ ਖਾ ਕੇ ਦੇਖਿਆ, ਉਹ ਐਕਸਪੀਰੀਅੰਸ ਤੇ ਮੈਂ ਕਹੂੰਗਾ ਕਿ ਹਾਂ ਤੁਹਾਨੂੰ ਸਿੰਗਲ ਟਰੀ ਵਾਈਨਰੀ ਆ ਕੇ ਇੱਥੇ ਜ਼ਰੂਰ ਟਰਾਈ ਕਰੋ। ਇਹਦੇ ਅੰਦਰ ਤੁਸੀਂ ਜਦੋਂ ਜਾਂਦੇ ਆ ਤਾਂ ਇਹਦੇ ਅੰਦਰ ਤੁਸੀਂ ਟੇਸਟਿੰਗ ਐਕਸਪੀਰੀਅੰਸ ਕਰ ਸਕਦੇ ਆ, ਨਾਲ ਨਾਲ ਤੁਸੀਂ ਇੱਥੇ ਚਾਰਕੂਟਰੀ, ਚੀਜ਼ ਜਾਂ ਈਟੇਬਲ ਚੀਜ਼ਾਂ ਲੈ ਸਕਦੇ ਆ। ਐਂਡ ਵਨ ਮੋਰ ਥਿੰਗ ਇੱਥੇ ਇੰਪੋਰਟੈਂਟ ਆ ਦੱਸਣਾ ਕਿ ਨਾਨ ਅਲਕੋਹਲਿਕ ਵਾਈਨ ਤੁਹਾਨੂੰ ਮਿਲ ਜਾਣੀ ਹੈ ਇੱਥੇ ਤੁਹਾਨੂੰ ਹੋਰ ਤਰ੍ਹਾਂ ਦੇ ਡਰਿੰਕ ਜਿਹੜੇ ਨੇ ਜਿਨ੍ਹਾਂ ਚ ਅਲਕੋਹਲ ਨਹੀਂ ਉਹ ਮਿਲ ਜਾਣੀ ਹੈ। ਸੋ ਇਹ ਹੈ ਕਿ ਵਾਈਟ ਰੈਡ ਵਾਈਨ ਜਿਹੜੀ ਹੈਗੀ ਹੈ ਨਾਨ ਅਲਕੋਹਲਿਕ ਆ, ਜੇ ਤੁਸੀਂ ਨਹੀਂ ਪੀਂਦੇ ਹੈਗੇ, ਨਹੀਂ ਪੀਣਾ ਪਸੰਦ ਕਰਦੇ, ਤਾਂ ਉਹ ਚੀਜ਼ਾਂ ਵੀ ਤੁਹਾਨੂੰ ਮਿਲ ਜਾਣਗੀਆਂ, ਸੋ ਦੈਟ ਯੂ ਕੈਨ ਟੇਸਟ ਦ ਗ੍ਰੇਪ, ਯੂ ਕੈਨ ਟੇਸਟ ਦ ਫਰੂਟ, ਯੂ ਕੈਨ ਹੈਵ ਅ ਸਿਪ ਆਫ देयर ਨਾਨ ਅਲਕੋਹਲਿਕ ਜਿਹੜੇ ਡਰਿੰਕ ਹੈਗੇ ਆ ਉਹਨਾਂ ਦੀਆਂ। ਸੋ ਉਹ ਚੀਜ਼ਾਂ ਜਿਹੜੀਆਂ ਨੇ ਇੱਥੇ ਤੁਹਾਨੂੰ ਫੈਸੀਨੇਟ ਕਰਦੀਆਂ ਨੇ ਕਿ ਜ਼ਰੂਰੀ ਨਹੀਂ ਕਿ ਇੱਕ ਡਰਿੰਕਰ ਹੋਣ ਦੇ ਲਈ ਹੀ ਵਾਈਨਰੀ ਆਉਣਾ ਚ ਪੈਣਾ। ਪਰ ਬਹੁਤ ਸਾਰੇ ਸਾਡੇ ਦਰਸ਼ਕ ਇਹ ਸੋਚਦੇ ਹੋਣਗੇ ਵਾਈਨਰੀ ਅਸੀਂ ਤਾਂ ਪੀਂਦੇ ਨਹੀਂ, ਸਾਡਾ ਕੀ ਮਕਸਦ ਉੱਥੇ ਜਾਣ ਦਾ। ਪਰ ਨਹੀਂ, ਜੇ ਤੁਸੀਂ ਨਹੀਂ ਪੀਂਦੇ ਹੈਗੇ ਬਟ ਇੱਕ ਇੰਜੋਏ ਕਰਨ ਦੇ ਲਈ ਇੱਕ ਬੈਸਟ ਪਲੇਸ ਹੈਗੀ ਆ।
ਨੌਨ ਅਲਕੋਹਲਿਕ ਵੀ ਇੱਥੇ ਡਰਿੰਕ ਹੈਗੇ ਨੇ, ਉਹਨਾਂ ਨੂੰ ਜਿਹੜਾ ਆ ਪਰਚੇਸ ਕੀਤਾ ਜਾ ਸਕਦਾ ਹੈ, ਟਰਾਈ ਕੀਤਾ ਜਾ ਸਕਦਾ ਹੈ ਤੇ ਨਾਲ ਨਾਲ ਇਹ ਐਟਮੋਸਫੇਅਰ ਦਾ ਜਿਹੜਾ ਉਹ ਆਨੰਦ ਲਿਆ ਜਾ ਸਕਦਾ ਹੈ, ਇੰਜੋਏ ਕੀਤਾ ਜਾ ਸਕਦਾ ਜੀ। ਸੋ ਆਓ ਜੀ ਹੋਰ ਚੀਜ਼ਾਂ ਘੁੰਮ ਕੇ ਆਈਏ ਜੀ। ਕਰਨ ਤਾਂ ਰਿਲੈਕਸ ਹੋ ਗਿਆ ਜੀ, ਕਿਉਂਕਿ ਦੇਖੋ ਛਾਂ 'ਚ ਬੈਠੇ ਆ ਅਸੀਂ, ਇਹ ਤਾਂ ਸੌਂ ਗਿਆ। ਕਰਨ ਕਿਵੇਂ ਨੀਂਦ ਆ ਰਹੀ ਹੈ? ਨੀਂਦ ਦਿਖਦਾ ਆਪਾਂ ਐਡਲਟ ਵਾਲੇ ਏਰੀਆ 'ਚ, ਦੇਖੋ ਜੀ ਸਾਡੇ ਵਰਗੇ ਬੱਚੇ ਇੱਥੇ ਅਲਾਉਡ ਨਹੀਂ ਹੈਗੇ, ਤਾਂ ਆਪਾਂ ਹੁਣ ਇੱਧਰ ਆ ਕੇ ਬਹਿ ਗਏ ਹੈਗੇ। ਬਸ ਵਾਈਨ ਦਾ ਆਪਾਂ ਮਜ਼ਾ ਨਹੀਂ ਲੈ ਸਕਦੇ, ਚੀਅਰਸ ਵੀ ਨਹੀਂ ਕਰ ਸਕਦੇ, ਬਟ ਡੈਫੀਨਿਟਲੀ ਸਾਡੇ ਪਿੱਛੇ ਤੁਸੀਂ ਦੇਖ ਹੀ ਸਕਦੇ ਹੋ ਇੱਕ ਪੂਰੀ ਵਾਈਬ ਆ ਰਹੀ ਹੋਣੀ, ਪਿੱਛੇ ਸਨਸ਼ਾਈਨ ਆ ਰਹੀ ਹੈ ਤੇ ਆਪ ਪਿਕਨਿਕ ਸਪੌਟ ਤੇ ਤੁਸੀਂ ਆਪਣੀ ਫੈਮਿਲੀ ਫਰੈਂਡਸ ਬੱਚਿਆਂ ਨਾਲ ਆਓ ਤੇ ਇੱਥੇ ਆ ਕੇ ਆਪਣੇ ਫੂਡ ਲੈ ਕੇ ਆ ਸਕਦੇ ਹੈਗੇ ਹੋ, ਪਰ ਡੈਫੀਨਿਟਲੀ ਇੱਕ ਬੋਟਲ ਜ਼ਰੂਰ ਬਾਈ ਕਰਨੀ। ਬਿਲਕੁਲ ਜੀ। ਸੋ ਇੱਕ ਵਾਰੀ ਫਿਰ ਤੋਂ ਡਿਸਕਲੇਮਰ ਹੈ ਜੀ, alcohol consumption is injurious to health। ਅਸਿਊਮ ਜਿਹੜਾ ਉਹ ਕਰ ਸਕਦੇ ਆ ਤੁਸੀਂ ਇੱਥੇ ਆ ਕੇ, ਕਿਉਂਕਿ ਇੱਥੇ ਆ ਕੇ ਤੁਸੀਂ ਨੌਨ ਅਲਕੋਹਲਿਕ ਡਰਿੰਕਸ ਵੀ ਕੰਜ਼ਿਊਮ ਕਰ ਸਕਦੇ ਆ, ਪੀ ਸਕਦੇ ਆ, ਪਰ ਇਹ ਹੈ ਕਿ ਇੱਥੇ ਆ ਕੇ ਸਿਰਫ ਤੇ ਸਿਰਫ ਵਾਈਨਰੀ ਤੇ ਨਾਲ ਨਾਲ ਸਮਾਲ ਬਿਜ਼ਨਸ ਨੂੰ ਸਪੋਰਟ ਕੀਤਾ ਜਾ ਸਕਦਾ ਤੇ ਨਾਲ ਨਾਲ ਇੰਜੋਏ ਕੀਤਾ ਜਾ ਸਕਦਾ। ਫੈਮਿਲੀ ਨੂੰ ਲੈ ਕੇ ਆਓ, ਬੱਚਿਆਂ ਨੂੰ ਲੈ ਕੇ ਆਓ, ਉਧਰ ਬੱਚਿਆਂ ਦੇ ਖੇਡਣ ਦਾ ਏਰੀਆ ਵੀ ਹੈਗਾ ਆ, ਘਰੋਂ ਫੂਡ ਜਿਹੜਾ ਤੁਸੀਂ ਲੈ ਕੇ ਆ ਸਕਦੇ ਆ। ਬਸ ਸਿਰਫ ਇੱਕ ਬੋਟਲ ਵਾਈਨ ਤੁਹਾਨੂੰ ਪਰਚੇਸ ਜਿਹੜੀ ਆ ਉਹ ਕਰਨੀ ਪੈਣੀ ਆ, ਕਿਉਂਕਿ ਇਹ ਖੁਦ ਸਮਾਲ ਬਿਜ਼ਨੈਸਿਸ ਨੂੰ ਜਿਹੜੇ ਆ ਸਪੋਰਟ ਕਰਦੇ ਆ। ਜਦੋਂ ਅਸੀਂ ਦੇਖਦੇ ਆ ਕਿ ਪਿੱਛੇ ਇਵੈਂਟ ਹੈਗੇ ਨੇ, ਉਹ ਕਹਿੰਦੇ ਆ ਕਿ ਛੋਟੇ ਬਿਜ਼ਨਸ ਜ਼ਿਆਦਾ ਆ ਕੇ ਫੰਡ ਰੇਜ਼, ਇਵੈਂਟ, ਵੈਡਿੰਗਸ ਕਰਦੇ ਨੇ ਤੇ ਅਸੀਂ ਛੋਟੇ ਜਿਹੜੇ ਕੰਮ ਕਰਨ ਵਾਲੇ ਨੇ ਉਹਨਾਂ ਦੇ ਨਾਲ ਕਨੈਕਸ਼ਨਸ ਰੱਖੇ ਹੋਏ ਨੇ। ਅਸੀਂ ਦੱਸ ਦਿੰਨੇ ਆ ਕਿ ਟੈਂਟ ਇੱਥੋਂ ਲੈ ਲਓ, ਲਾਈਟਿੰਗ ਇੱਥੋਂ ਲੈ ਲਓ, ਬਾਕੀ ਜਿਹੜਾ ਉੱਥੇ ਇਵੈਂਟ ਆਰਗੇਨਾਈਜ਼ ਕਰ ਰਿਹਾ ਉਹਨਾਂ ਦੀ ਜਿਹੜੀ ਆ ਉਹ ਆਪਣੀ ਮਰਜ਼ੀ ਹੈ ਜਿੱਥੇ ਉਹ ਜਾ ਸਕਦੇ ਆ। ਪਰ ਅੱਜ ਦਾ ਐਕਸਪੀਰੀਅੰਸ ਇੱਕ ਗੁੱਡ ਐਕਸਪੀਰੀਅੰਸ ਰਿਹਾ, ਜਿੱਥੇ ਡੈਬੀ ਨੂੰ ਜਾਣਨ ਦਾ ਮੌਕਾ ਮਿਲਿਆ, ਜਿੱਥੇ ਮੌਕਾ ਮਿਲਿਆ ਕਿ ਅਸੀਂ ਦੇਖੀਏ ਕਿ ਸਾਡੇ ਨਾਲ ਏਰੀਆ ਦੇ ਵਿੱਚ ਕੀ ਕੁਝ ਹੋ ਰਿਹਾ, ਹਿਡਨ ਜੈਮਸ ਕਿਹੜੇ ਨੇ। ਸੋ ਇਹ ਇੱਕ ਡੈਫੀਨਿਟਲੀ ਹਿਡਨ ਜੈਮ ਹੈ, ਡੈਫੀਨਿਟਲੀ ਹਿਡਨ ਜੈਮ ਹੈ। ਆਪਾਂ ਐਬਟਸਫੋਰਡ 'ਚ ਦੇਖੋ ਹੁਣ ਸਾਡਾ ਤੀਜਾ ਗੇੜਾ ਲੱਗ ਗਿਆ ਸੀ, ਪਰ ਦੇਖੋ ਆਪਾਂ ਇੱਥੇ ਸਰੀ ਵਿੱਚ ਰਹਿੰਦੇ ਹੋਏ ਵੀ ਆਪਾਂ ਐਬਟਸਫੋਰਡ ਜ਼ਿਆਦਾ ਦੂਰ ਵੀ ਨਹੀਂ ਹੈ, ਬਟ ਦੇਖੋ ਆਪਣੇ ਜਿਹੜੇ ਆਡੀਅנס ਸਾਨੂੰ ਸੁਣ ਰਹੇ ਹੈਗੇ ਆ, ਪੰਜਾਬੀ ਆਡੀਅנס ਸਪੈਸ਼ਲੀ, ਹੁਣ ਇਹ ਵਾਈਨਰੀ ਤਾਂ ਹੈਗੀ ਜੀ, ਦੇਖੋ ਇੱਕ ਟਾਈਪ ਦੀ ਵਾਈਨਰੀ, ਬਟ ਇੱਥੇ ਬਥੇਰੀ ਹੈ, ਮਤਲਬ ਲਾਈਕ ਬਹੁਤ ਸਾਰੀ ਵਾਈਨਰੀ ਹੈਗੀ ਹੈ। ਇਹ ਵਨ ਆਫ ਦਾ ਜਿਹੜੀ ਹਿਡਨ ਜੈਮ ਹੈ, ਇਹ ਤੁਹਾਨੂੰ ਇੱਥੇ ਆ ਕੇ ਜਾਣਨ ਨੂੰ ਮੌਕਾ ਮਿਲਦਾ। ਆਪਾਂ ਵਾਈਨ ਕਿਵੇਂ ਬਣਦੀ ਹੈਗੀ ਹੈ, ਵੈਸੇ ਉਹ ਜਨਰਲ ਪਬਲਿਕ ਵਾਸਤੇ ਤਾਂ ਨਹੀਂ, ਬਟ ਆਪਾਂ ਜਿਵੇਂ ਉਹਨੇ ਦੱਸਿਆ, ਸਾਨੂੰ ਡੈਬੀ ਨੇ ਦੱਸਿਆ, ਉਹ ਸਾਨੂੰ ਜਾਣ ਕੇ ਇੱਕ ਬਹੁਤ ਇਨਫੋਰਮੇਸ਼ਨ ਅੱਛੀ ਮਿਲਦੀ ਹੈ ਕਿ ਕਿਵੇਂ ਆ ਸਾਰਾ ਪ੍ਰੋਸੈਸ ਕੀਤਾ ਜਾ ਸਕਦਾ। ਆਪਣੇ ਇੰਡੀਆ 'ਚ ਵੀ ਵੈਸੇ ਉਹ ਜਿਹੜੇ ਬਰੂ ਕਰਨ ਦੇ ਕਾਫੀ ਵੱਡੇ ਟੈਂਕਸ ਰੱਖੇ ਹੁੰਦੇ ਸੀਗੇ ਟਰਾਂਸਪੇਰੈਂਟ, ਉਹ ਵੀ ਦੇਖੋ ਇੱਕ ਡਿਫਰੈਂਟ ਹੀ ਨਜ਼ਾਰਾ ਹੁੰਦਾ ਸੀਗਾ ਕਿ ਹਾਂ ਮੈਨੂਅਲ ਪ੍ਰੋਸੈਸ ਕਿਵੇਂ ਕੀਤਾ ਜਾਂਦਾ। ਬਿਲਕੁਲ। ਸੋ ਇਹ ਮਸ਼ੀਨ ਪ੍ਰੋਸੈਸ ਕੀਤਾ ਜਾਂਦਾ। ਕਰਨ ਜਿਵੇਂ ਇਹਨਾਂ ਨੇ ਕਿਹਾ ਕਿ ਵਾਈਟ ਵਾਈਨ ਬਣਾਉਣ ਦੇ ਲਈ ਅਸੀਂ ਉਹਨਾਂ ਨੂੰ ਪੂਰਾ ਪ੍ਰੈਸ ਕਰਦੇ ਹੈਗੇ ਆ ਤੇ ਵਿਦਆਊਟ ਜਿਹੜੀਆਂ ਛਿਲਕਾ ਹੈਗਾ ਫਿਰ ਪ੍ਰੋਸੈਸ ਕਰਦੇ ਹਾਂ, ਪਰ ਜਦੋਂ ਰੈੱਡ ਵਾਈਨ ਬਣਾਉਣੀ ਹੁੰਦੀ ਹੈ ਛਿਲਕੇ ਦੇ ਨਾਲ ਪ੍ਰੋਸੈਸ ਜਿਹੜਾ ਉਹ ਕੀਤਾ ਜਾਂਦਾ। ਕਿੰਨਾ ਟਾਈਮ ਦੇ ਲਈ ਛਿਲਕਾ ਜਿਹੜਾ ਉਹ ਵਿੱਚ ਰੱਖਿਆ ਜਾਂਦਾ। ਸੋ ਅਲੱਗ-ਅਲੱਗ ਚੀਜ਼ਾਂ ਨੇ। ਫਿਰ ਦੱਸ ਦਈਏ ਕਿ ਕੁਆਲਿਟੀ ਨੂੰ ਮੇਨਟੇਨ ਕੀਤਾ ਜਾਂਦਾ ਹੈ, ਅਲੱਗ-ਅਲੱਗ ਕੁਆਲਿਟੀ ਦੀਆਂ ਲੇਅਰਸ ਹੈਗੀਆਂ ਨੇ। ਮੈਨੂੰ ਡੈਬੀ ਨੇ ਦੱਸਿਆ ਕਿ ਅਸੀਂ ਸਭ ਤੋਂ ਜਿਹੜੀ ਫਾਈਨ ਵਾਈਨ ਦਿੰਦੇ ਆ, ਸਰਵ ਕਰਦੇ ਆ, ਲੋਕਾਂ ਤੱਕ ਪਹੁੰਚਾਉਂਦੇ ਆ। BC ਦੇ ਵਿੱਚ ਵੀ ਬਹੁਤ ਸਾਰੇ ਕੰਜ਼ਿਊਮਰਸ ਹੈਗੇ ਨੇ ਜਿਹੜੇ ਇੱਥੇ ਬਾਏ ਕਰ ਲੈਂਦੇ ਨੇ, ਸਾਨੂੰ ਦੂਰ ਜਾਣ ਦੀ ਲੋੜ ਹੀ ਨਹੀਂ ਪੈਂਦੀ। ਸੋ ਇਹ ਹੈ ਕਿ ਇੱਕ ਸਕਸੈਸਫੁਲ ਬਿਜ਼ਨਸ ਰਨ ਕੀਤਾ ਜਾ ਰਿਹਾ ਤੇ ਐਕਸਪਲੋਰ BC ਦੇ ਵਿੱਚ ਸਾਡਾ ਮੋਟਿਵ ਇਹੀ ਹੈ ਕਿ ਤੁਹਾਨੂੰ ਵੱਖ-ਵੱਖ ਥਾਵਾਂ ਘੁਮਾਈਏ, ਵੱਖ-ਵੱਖ ਜਗ੍ਹਾ ਤੇ ਲੈ ਕੇ ਜਾਈਏ, ਐਕਸਪਲੋਰ ਕਰਾਈਏ BC ਨੂੰ। ਉਮੀਦ ਕਰਦੇ ਹਾਂ ਅੱਜ ਦਾ ਪ੍ਰੋਗਰਾਮ ਵੀ ਚੰਗਾ ਲੱਗਿਆ ਹੋਵੇਗਾ। ਅੱਜ ਦੇ ਪ੍ਰੋਗਰਾਮ ਨਾਲ ਦੇ ਨਾਲ ਚੰਗਾ ਲੱਗਣ ਦੇ ਨਾਲ ਬਸ ਫਿਰ ਆਪਾਂ ਅਖੀਰ 'ਚ ਦੱਸ ਦਈਏ ਕਿ ਆਪਾਂ ਪ੍ਰਮੋਸ਼ਨ ਦੇ ਬੇਸਿਸ ਤੇ ਕੁਛ ਐਵੇਂ ਨਹੀਂ ਦਿਖਾ ਰਹੇ, ਸਿਰਫ ਤੁਹਾਨੂੰ ਜਗ੍ਹਾਵਾਂ ਦਿਖਾਉਣ ਦੇ ਪਰਪਸ ਤੇ ਹੈਗਾ। ਬਿਲਕੁਲ। ਸੋ ਇਹ ਕੋਈ ਵੀ ਐਡਵਰਟਾਈਜ਼ਮੈਂਟ ਨਹੀਂ ਹੈਗੀ, ਕੋਈ ਵੀ ਇਹਦੇ ਨਾਲ ਸਾਡਾ ਕੋਈ ਵੀ ਇਹ ਸਪਾਂਸਰ ਨਹੀਂ ਹੈਗੇ। ਸੋ ਅਸੀਂ ਸਿਰਫ ਤੇ ਸਿਰਫ ਇੱਥੇ ਆ ਕੇ ਇਨਫੋਰਮੇਸ਼ਨ ਦੇ ਰਹੇ ਹਾਂ that you can visit with your families। ਹਾਂਜੀ, ਤੇ ਇਹਦੇ ਨਾਲ ਜਿਵੇਂ ਅਰਸ਼ੀ ਨੇ ਸਪਾਂਸਰ ਕਿਹਾ ਤੇ ਆਪਾਂ ਹੁਣ ਸਪਾਂਸਰ ਵੀ ਦੱਸ ਦਈਏ ਆਪਣੇ ਸ਼ੋਅ ਦੇ ਕੌਣ ਹੈਗੇ ਨੇ। ਬਿਲਕੁਲ ਜੀ, HP ਸਿੰਘ ਚੈਟਰ ਸਟੋਰ, 2 ਲੋਕੇਸ਼ਨਸ ਨੇ ਇਹਨਾਂ ਦੀਆਂ, ਇੱਕ ਸਕਾਟ ਰੋਡ ਤੇ ਤੇ ਕਪਾਲ ਬਿਜ਼ਨਸ ਸੈਂਟਰ ਦੇ ਵਿੱਚ, ਤੇ ਤੁਸੀਂ ਜਾ ਕੇ ਵਧੀਆ ਡੀਲਸ ਲੈ ਸਕਦੇ ਆ। ਸੰਝਾ TV ਦਾ ਨਾਮ ਲੈਣ ਤੇ ਵਧੀਆ ਡੀਲਸ ਮਿਲਣਗੇ ਤੁਹਾਨੂੰ। 1 ਮਹੀਨੇ ਦੇ ਨਾਲ ਦੂਜਾ ਮਹੀਨਾ ਵੀ ਫ੍ਰੀ ਮਿਲ ਸਕਦਾ ਹੈਗਾ ਤੇ ਟੋਟਲ 4 ਮਹੀਨੇ ਵੀ ਫ੍ਰੀ ਮਿਲ ਸਕਦੇ ਜੇ ਤੁਸੀਂ 2 ਮਹੀਨੇ ਪਰਚੇਸ ਕਰਦੇ ਹੋ। ਤੇ ਆ ਸਾਂਝਾ TV ਵਾਲਿਆਂ ਵਾਸਤੇ ਹੈਗਾ, ਤੇ ਤੁਸੀਂ ਆ ਪਲੀਜ਼ ਡੀਲ ਆਪਣੇ ਹੁਣ ਵੀ ਕਹਿ ਰਹੇ ਹੈਗੇ, ਤੁਸੀਂ ਸ਼ੇਅਰ ਕਰੋ ਆਪਣੇ ਫੈਮਿਲੀ ਫਰੈਂਡਸ ਨਾਲ। ਜਿਹੜੇ ਨਿਊ ਕਮਰਸ ਆ ਰਹੇ ਹੈਗੇ ਉਹਨਾਂ ਨਾਲ ਡੈਫੀਨਿਟਲੀ ਸ਼ੇਅਰ ਕਰੋ। ਇਸ ਤੋਂ ਵਧੀਆ ਡੀਲ HP ਸਿੰਘ ਚੈਟਰ ਸਟੋਰ ਤੋਂ ਇਲਾਵਾ ਹੋਰ ਕੋਈ ਨਹੀਂ। ਬਿਲਕੁਲ ਜੀ, ਸੋ ਕਹਿ ਸਕਦੇ ਹਾਂ ਕਿ ਮੋਸਟਲੀ 50% ਆਫ ਤੁਹਾਨੂੰ ਜੇ ਮਿਲ ਜਾਣਾ ਡੀਲ ਦੇ ਉੱਤੇ। ਸੋ ਜਰੂਰ ਫਟਾਫਟ ਜਾਓ HP ਸਿੰਘ ਚੈਟਰ ਸਟੋਰ ਦੇ ਉੱਤੇ ਤੇ ਨਾਲ ਇਹ ਪ੍ਰੋਗਰਾਮ ਨੂੰ ਸ਼ੇਅਰ ਕਰਨਾ ਨਾ ਭੁੱਲਿਓ।
ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਲੋਕਾਂ ਤੱਕ ਇਨਫੋਰਮੇਸ਼ਨ ਪਹੁੰਚਾਓ ਕਿ ਅਰਸ਼ ਤੇ ਕਰਨ ਦਾ ਇੱਕ ਐਪੀਸੋਡ ਜਿਹੜਾ ਉਹ ਆਉਂਦਾ ਹਰ ਐਤਵਾਰ ਨੂੰ ਆਉਂਦਾ ਤੇ ਉੱਥੇ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਆ ਐਕਸਪਲੋਰ ਕਰਨ ਦੇ ਲਈ BC ਦੇ ਵਿੱਚ ਵੱਖ-ਵੱਖ ਜਗ੍ਹਾਵਾਂ। ਸੋ ਜਾਓ ਤੇ ਐਕਸਪਲੋਰ ਕਰੋ, ਆਪਣੇ ਪਿਆਰਿਆਂ ਨੂੰ, ਆਪਣੇ ਨਾਲਦਿਆਂ ਨੂੰ, ਆਪਣੇ ਪਰਿਵਾਰ ਨੂੰ ਲੈ ਕੇ ਜਾਓ। ਜੇ ਕੋਈ ਘੁੰਮਣ ਆ ਰਿਹਾ ਉਹਨੂੰ ਘੁਮਾਉਣ ਲੈ ਕੇ ਜਾਓ ਤੇ ਦਿਖਾਓ ਬਈ ਸਾਡਾ ਬ੍ਰਿਟਿਸ਼ ਕੋਲੰਬੀਆ। ਜੀ ਬ੍ਰਿਟਿਸ਼ ਕੋਲੰਬੀਆ ਨਹੀਂ ਦੇਖਿਆ ਹੁਣ ਸਾਨੂੰ ਇੰਨੇ ਸਾਲ ਹੋ ਗਏ, ਸਾਨੂੰ ਅਸੀਂ ਹੁਣ ਵੀ ਲੱਭਦੇ ਕਿ ਸਾਨੂੰ ਕਿਹੜੀ ਥਾਵਾਂ ਚਾਹੀਦੀ। ਅਸੀਂ ਤਾਂ ਹੁਣ ਆਪ ਵੀ ਸਕਰੋਲ ਕਰਦੇ ਰਹਿੰਦੇ ਕਿਹੜੀ ਥਾਂ ਪੈਂਡਿੰਗ ਹੈ ਸਾਡੀ, ਪਰ ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਤੁਹਾਡੇ ਤੱਕ ਹਰ ਇੱਕ ਥਾਂ ਪਹੁੰਚਾਉਣ ਦੀ, ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਬਿਲਕੁਲ ਜੀ। ਸੋ ਅਗਲੀ ਅਸੀਂ ਬਣਾਉਂਦੇ ਆ ਪਲੈਨਿੰਗ ਕਿ ਅੱਗੇ ਕਿੱਥੇ ਲੈ ਕੇ ਜਾਇਆ ਜਾਵੇ। ਉਹਨਾਂ ਟਾਈਮ ਤੁਸੀਂ ਆਪਣਾ ਰੱਖੋ ਖਿਆਲ, ਆਪਣਿਆਂ ਦਾ, ਆਪਣੇ ਪਿਆਰਿਆਂ ਦਾ ਤੇ ਆਪਣੀ ਸਿਹਤ ਦਾ ਰੱਖੋ ਧਿਆਨ। ਚੱਲੀਏ ਜੀ, ਚੱਲਦੇ ਹਾਂ ਜੀ। ਬਸ ਹੁਣ ਆਪਾਂ ਅਗਲੀ ਲੋਕੇਸ਼ਨ ਤੇ ਮਿਲਾਂਗੇ ਜੀ ਤੁਹਾਨੂੰ। ਬਿਲਕੁਲ ਜੀ। ਸੋ ਅਗਲੇ ਹਫਤੇ ਫਿਰ ਮੁਲਾਕਾਤ ਹੋਵੇਗੀ। ਦੇਖਦੇ ਰਹੋ ਸਾਂਝਾ ਟੀਵੀ ਤੇ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ। करना क्या है बोलना बोलिए। Thank you guys. Bye bye. वो रिकॉर्डिंग Maddie, come here. Scared. Just a sec. No, I promise. Come here. Maddie, this side. Come here and sit. ओहो HP Chatter Store presents Travel Hotspot, Explore BC.